देखो जिहड़ी ये सरकार है ये हमेशा स्टोरी बनाउंदी है, स्टोरी बनाउण च यकीन रखदी। ये पहला तो ही गिनी मिनी साजिश सी कि 31 तरीक नूं असीं रीशफल करा, इसे करके उन्होंने कहा कि 31 तरीक नूं असीं उह बंदे सामने लैके आवांगे जिन्हां तों रिश्वत नी साहब दे भतीजे ने मंगी है। क्योंकि कई दिन पहलां स्टोरी रची जांदी है, फिर स्टोरी दे मुताबक ये सरकार रिएक्ट कर दी है। अज सब तो वड्डा मुद्दा की सीगा पंजाब च, अज लोगों ने सवाल की करनी सी, अज चर्चा की होनी सी, अज मीडिया चैनल्स ते पैनलिस्ट जिहड़े बैठे होने सी उन्हां च चर्चा ही होनी सी कि निज्जर तो अस्तीफा क्यों लिया। किसी प्रकार का कोई इल्जामत नहीं सी, किसी प्रकार की कोई डिमांड नहीं सी कि निज्जर साहब नूं लाया जावे। इस दे बावजूद भी पढ़िया लिखिया व्यक्ति, मैं समझदा कि नंबर वन मिनिस्टर चो आउंदे सी, उन्हां तों अस्तीफा लै लिया गया ते घर बिठा दिता गया मिस्टर निज्जर नूं। इह सवाल होना सी। दूसरा सवाल यह होना सी कुलदीप सिंह धालीवाल साहब, वह व्यक्ति जिन्हां ने मैं समझदा कि सब तो एक्टिव एक मंत्री पंजाब का नज़र आया पिछले साल के कुलदीप सिंह धालीवाल, कहता सी मैं जमीन आ जिहड़ा तुरिया फिरदा सी मैं जमीन उत्थे छड़ा ली, जिहड़ा कहता सी मैं हज़ारा एकड़ जमीन छड़ा ली है। जे तुसीं परफॉर्मेंस वो मुहिम उन्हों की विचे विचाले रह गई धालीवाल साहब की। मैं उन्होंने ठीक है बेबाक सी मिस्टर धालीवाल, कई बार बहुत तलखी वाले शब्द भी कह देंदे सन, लेकिन परफॉर्मेंस देन वाला एक मिनिस्टर सी। ये अज की चर्चा सी, ये उन्होंने पता सी भी फलां दिन असी इस्तीफा लेना है, फलां दिन असी व्यक्तियों नूं मंत्री बनाउणा है। लोगों के सवाल होणगे, दो सवाल अहम सुणगे ते कोई ना कोई सनसनी फैलाईए ਤਾਂ ਜੋ ਲੋਕ ਅਸਲ ਮੁੱਦੇ ਤੋਂ ਹਟ ਕੇ ਅਤੇ ਇਸ ਮੁੱਦੇ 'ਤੇ ਆ ਜਾਣ। ਇਸੇ ਕਰਕੇ ਉਹਨਾਂ ਨੇ 5 ਦਿਨ ਪਹਿਲਾਂ ਕਿਹਾ ਸੀਗਾ ਕਿ ਇੱਕ ਬੰਦੇ ਨੇ 2 ਲੱਖ ਰੁਪਇਆ ਰਿਸ਼ਵਤ ਮੰਗੀ, ਮੈਨੂੰ ਉਹ ਮਿਲਿਆ। ਫਿਰ ਉਹਨਾਂ ਨੇ ਕਿਹਾ ਕਿ ਮੈਂ ਬੰਦਾ ਪੇਸ਼ ਕਰਾਂਗਾ, ਉਹਨਾਂ ਨੇ ਅੱਜ ਬੰਦਾ ਪੇਸ਼ ਕਰਦਾ। ਤੁਸੀਂ ਸਭ ਤੋਂ ਵੱਡੀ ਵੇਖੋ ਕਿੰਨੀ ਦੁਖਦਾਈ ਘਟਨਾ ਇਹ, ਕਿੰਨੀ ਦੁਖਦਾਈ ਘਟਨਾ। ਵਿਅਕਤੀ ਨੂੰ ਨੌਕਰੀ ਨਹੀਂ ਦਿੱਤੀ, ਨੌਕਰੀ ਕਿਸੇ ਨੂੰ ਮਿਲੀ ਨਹੀਂ, ਪੈਸੇ ਲਏ ਨਹੀਂ, ਕੋਈ ਸਬੂਤ ਨਹੀਂ। ਉਹ ਕਹਿੰਦਾ ਮੇਰੇ ਤੋਂ ਪੈਸੇ ਮੰਗੇ ਗਏ ਅਤੇ ਪੈਸੇ ਦੇਣ ਗਿਆ ਸੀ। ਉਹ ਦੇਣ ਵਾਲਾ ਵੀ ਕਿਤੇ ਨਾ ਕਿਤੇ ਕ੍ਰਾਈਮ ਕਰ ਰਿਹਾ ਸੀ, ਪੈਸੇ ਦੇਣੇ ਜਾਂ ਲੈਣੇ ਦੋਨੋਂ ਕ੍ਰਾਈਮ ਨੇ। ਉਹ ਵੀ ਉਹਨਾਂ ਦੇ ਭਤੀਜੇ ਨੂੰ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਤਲਖੀ 'ਚ ਪੇਸ਼ ਆਏ ਚੰਨੀ ਸਾਹਿਬ। ਜੇ ਚੰਨੀ ਸਾਹਿਬ ਤਲਖੀ 'ਚ ਪੈਸੇ ਲੈਣ ਵਾਲੇ ਤੋਂ 2 ਕਰੋੜ ਜਿਹਨੇ ਦੇਣਾ ਹੋਵੇ ਉਹਨੂੰ ਤਲਖੀ 'ਚ ਬੰਦਾ ਪੇਸ਼ ਨਹੀਂ, ਉਹਨੂੰ ਖਵਾਉਂਦਾ ਪਿਆਉਂਦਾ ਭਾਉਂਦਾ ਉਹਨੂੰ ਗੱਲਾਂ ਬਾਤਾਂ ਕਰਦਾ। ਫਿਰ ਅੱਜ ਮਾਨ ਸਾਹਿਬ ਨੇ ਇਹ ਗੱਲ ਕਹੀ ਕਿ ਮੈਂ ਇਸ ਮੁੰਡੇ ਨੂੰ ਨੌਕਰੀ ਦਿਆਂਗਾ। ਕਿਤੇ ਇਹ ਤਾਂ ਨਹੀਂ ਕਿ ਮੁੰਡਾ ਨੌਕਰੀ ਲੈਣ ਦੇ ਝਾਸੇ ਦੇ ਵਿੱਚ ਇਹ ਸਾਰੀ ਸਟੋਰੀ ਰਚ ਗਿਆ ਯਾਰ? ਇੱਕ ਪਲੇਅਰ ਵਿਅਕਤੀ ਨੌਕਰੀ ਲੈਣ ਦੇ ਵਾਸਤੇ ਸਾਰੀ ਸਟੋਰੀ ਰਚਤੀ ਹੋਵੇ? ਤੁਸੀਂ ਦੇਖੋ ਹਾਕੀ ਪਲੇਅਰ ਲਾਏ ਗਏ, ਨੌਕਰੀਆਂ ਦਿੱਤੀਆਂ ਗਈਆਂ, ਕਿਸੇ ਪ੍ਰਕਾਰ ਦੀ ਕੋਈ ਰਿਸ਼ਵਤ ਨਹੀਂ ਲਈ ਕਿਸੇ ਪ੍ਰਕਾਰ ਦੀ। ਜਦ ਇਸ ਵਿਅਕਤੀ ਨੂੰ ਨੌਕਰੀ ਦੇ ਹੀ ਨਹੀਂ ਸਕਦੀ, ਕੈਪਟਨ ਅਮਰਿੰਦਰ ਸਿੰਘ ਨੇ ਮਨ੍ਹਾ ਕਰਤਾ, ਹਾਈਕੋਰਟ ਨੇ ਮਨ੍ਹਾ ਕਰਤਾ, ਉਸ ਤੋਂ ਬਾਅਦ ਚੰਨੀ ਸਾਹਿਬ ਨੇ ਮਨ੍ਹਾ ਕਰਤਾ, ਅਚਨਚੇਤ 14 ਮਹੀਨੇ ਬਾਅਦ, ਚੱਲ 3 ਮਹੀਨੇ ਤਾਂ ਮੁੱਖ ਮੰਤਰੀ ਸੀ ਇਸ ਕਰਕੇ ਸ਼ਿਕਾਇਤ ਨਹੀਂ ਕੀਤੀ। ਜਦ ਉਹਨਾਂ ਦੇ ਹੋਰ ਵਿਅਕਤੀਆਂ ਅਤੇ ਪਰਿਵਾਰ ਦਿਆਂ 'ਤੇ ਇਲਜ਼ਾਮ ਲੱਗੇ ਸੀ ਉਦੋਂ ਹੀ ਸ਼ਿਕਾਇਤ ਕਰਤਾ। 14 ਮਹੀਨਿਆਂ ਬਾਅਦ ਅਚਨਚੇਤ, ਉਹ ਵੀ ਇੱਕ ਐਕਸਟਰਾ ਪਲੇਅਰ ਉੱਥੇ ਬੈਠਾ ਬੈਠੇ ਨੂੰ ਯਾਦ ਆ ਗਈ ਮੇਰੇ ਤੋਂ ਪੈਸੇ ਮੰਗੇ ਜਾ ਰਹੇ ਸੀ। ਸਾਨੂੰ ਕੋਈ ਇਤਰਾਜ਼ ਨਹੀਂ ਉਸ ਮੁੰਡੇ ਨੂੰ ਨੌਕਰੀ ਦਿੱਤੀ ਜਾਵੇ, ਲੇਕਿਨ ਇਸ ਤਰ੍ਹਾਂ ਦੀ ਸਕ੍ਰਿਪਟਡ ਸਟੋਰੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਚੱਚਦੀ ਅਤੇ ਹਜ਼ਮ ਨਹੀਂ ਹੁੰਦੀ। ਔਰ ਫਿਰ ਕਾਨੂੰਨ ਦੀ ਧਾਰਾ ਦੇ ਵਿੱਚ ਕਿਸੇ ਵਿਅਕਤੀ ਨੇ ਜਦ ਕੋਈ ਸਬੂਤ ਨਹੀਂ ਹੈ, ਕਿਸੇ ਵਿਅਕਤੀ ਦੇ ਜ਼ੁਬਾਨੀ ਕਲਾਮੀ ਕਹਿ ਦੇਣ ਦੇ ਨਾਲ ਵੀ ਮੇਰੇ ਤੋਂ ਪੈਸੇ ਮੰਗੇ ਗਏ ਆ ਜਾਂ ਮੇਰੇ ਤੋਂ ਨੌਕਰੀ ਦੇ ਪੈਸੇ ਜਾਂ ਨੌਕਰੀ ਦਿੱਤੀ ਨਹੀਂ। ਸੋ ਮੈਨੂੰ ਲੱਗਦਾ ਕਿ ਇਹਦਾ ਕਿਸੇ ਪ੍ਰਕਾਰ ਦਾ ਕੋਈ ਕ੍ਰਾਈਮ ਬਣਦਾ ਨਹੀਂ ਹੈ। ਹਾਂ, ਝੂਠੀਆਂ ਸਟੋਰੀਆਂ ਜਿਹੜੀਆਂ ਚਲਾਉਣ ਦੇ ਵਿੱਚ ਤੁਸੀਂ ਲੋਕ ਮਾਹਿਰ ਹੋ। ਅੱਜ ਦਾ ਮੁੱਦਾ ਇਹ ਹੈ, ਤੁਹਾਨੂੰ ਦੱਸਣਾ ਪਏਗਾ ਕਿ ਨਿੱਜਰ ਸਾਹਿਬ ਨੂੰ ਅਸਤੀਫਾ ਕਿਉਂ ਲਿਆ ਗਿਆ। ਅੱਜ ਦਾ ਮੁੱਦਾ ਇਹ ਹੈ ਕਿ ਧਾਲੀਵਾਲ ਪਰਫੋਰਮਿੰਗ ਮਿਨਿਸਟਰ ਸੀਗਾ, ਧਾਲੀਵਾਲ ਸਾਹਿਬ ਤੋਂ ਤੁਸੀਂ ਮਹਿਕਮਾ ਕਿਉਂ ਲਿਆ ਗਿਆ? ਗੱਲ ਕੀ ਹੈ ਅਸਲ ਵਿੱਚ, ਗੱਲ ਕੀ ਹੈ? ਉਹ ਗੱਲ 'ਤੇ ਆਉਣਾ ਚਾਹੀਦਾ, ਨਾ ਕਿ ਐਵੇਂ ਚੰਨੀ ਸਾਹਿਬ ਚੰਨੀ ਸਾਹਿਬ ਚੰਨੀ ਸਾਹਿਬ। ਜੋ ਚੰਨੀ ਸਾਹਿਬ ਦੀ ਇਨਕੁਆਇਰੀ ਚੱਲ ਰਹੀ ਹੈ ਵਿਜੀਲੈਂਸ, ਤੁਸੀਂ ਹਰ ਵਿਅਕਤੀ ਦੀ ਖੋਲ੍ਹੀ ਵੀ ਹੈ ਇਨਕੁਆਇਰੀ, ਜੋ ਹੋਣਾ ਹੋਏਗਾ। ਲੇਕਿਨ ਇਸ ਤਰ੍ਹਾਂ ਸਕ੍ਰਿਪਟਡ ਸਟੋਰੀ ਚਲਾਉਣ ਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ। ਮੇਰੀ ਇਹ ਬੇਨਤੀ ਹੈ ਕਿ ਸਾਨੂੰ ਇਹਨਾਂ ਛੋਟੀਆਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਕੱਲ੍ਹ ਨੂੰ ਕੋਈ ਵੀ ਵਿਅਕਤੀ ਖੜਾ ਹੋ ਕੇ ਕਿਸੇ 'ਤੇ ਵੀ ਇਲਜ਼ਾਮ ਲਾ ਦੇਗਾ, ਇਹ ਸਾਰਾ ਕੰਮ ਹੀ ਖਰਾਬ ਹੋ ਜਾਏਗਾ। ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਲੋਕ ਸਵਾਲ ਨਹੀਂ ਕਰਦੇ, ਹੁਣ ਲੋਕ ਸਵਾਲ ਪੁੱਛਦੇ ਹੈ, ਉਹਨਾਂ ਗੱਲਾਂ ਦੇ ਜਵਾਬ ਥੋ ਨਹੀਂ ਦੇਣੇ ਪੈਂਦੇ। ਕਈ ਵਾਰੀ ਤੁਸੀਂ ਅਚਨਚੇਤ ਜਦੋਂ ਕਹਿ ਦਿੰਦੇ ਹੋ ਕਿ ਅਸੀਂ ਆਹ ਖੋ ਜਾਂਗੇ, ਅਸੀਂ MSP ਦੇਵਾਂਗੇ ਸਾਰੇ ਫਸਲਾਂ 'ਤੇ, ਅੱਜ ਉਹ ਲੋਕ ਭੱਜ ਗਏ ਆ ਪੁੱਛਦੇ।
ਸੋ ਉਹ ਗੱਲ ਨਹੀਂ ਕਰਨੀ ਚਾਹੀਦੀ ਜਿਹੜੀ ਗੱਲ ਰੈਲੇਵੈਂਟ ਨਾ ਹੋਵੇ। ਮੇਰੀ ਇਹ ਬੇਨਤੀ ਹੈ ਸਰਕਾਰ ਨੂੰ, ਇਹ ਕੁਛ ਨਹੀਂ ਕਰਨਾ ਚਾਹੀਦਾ।